हाँ जी अंकल जी, अपना की नाम है? मेरा नाम मोहम्मद यूनुस। एक केड़ा एरिया है? ये जी जिले भैड़ी का डिस्ट्रिक्ट तहसील बूरेवाले का गगो सानू करीबी है, जरा थोड़ा जहा कस्बा वा, शहर के नाल गिना जा सकता। साढ़े चक 247 किन्ने एकड़ तुसी आलू काश्त किया? असी आलू काश्त किया जी 5 एकड़ तो ज्यादा। 5 एकड़ तो ज्यादा? हाँ जी। तो किन्ने अरसे तो तुसी जेड़ी आलू की काश्तकारी कर रहे? असी बहुत चेर तीन 2-3 साल हो गए उस टाइम पर काश्त कर लगे। 2-3 साल तो? तो सब तो जी बेहतरीन क्वालिटी है आलू की काश्त की, वह कही है? वो आस्ट्रस है जी। आस्ट्रस इनकी की खूबी हैगी? ये खूबी है जी, मतलब ये लज्जत बहुत अच्छी है। ठीक है। ये स्टोर पे खराब भी नहीं होता, तो सब तो ज्यादा इस तो गिना जाता है। तो इनकी पैदावार कितनी को आ जाती है? ये पैदावार जी जो पहले नवे बी है ना, वो 150 बोरी तो भी तह चले जाते हैं। ठीक। जिदा जिदा यहाँ बी लेट होता जाऊगा उदा पैदावार घटती जाऊगी, फिर जमीन पर भी आ, खाद पर भी आ, मौसम पर भी आ। ठीक है। अगर असी एक एकड़ की गल करिए, क्योंकि पाकिस्तान के अंदर छोटे जिमीदार बहुत ज्यादा ने, ज़्यादातर लोग 1-2-3 एकड़ की काश्तकारी करते हैं, रकबे थोड़े होंगे, तो असी लोगों को 1 एकड़ की जिहड़ी फिजिबिलिटी है वह बना के दसांगे कि अगर कोई दोस्त 1 एकड़ लगाना चाहे तो उन्हें कैसी क्वालिटी लगानी चाहिए? पहली गल है जी, 1 एकड़ जिहड़ा वा वह कामयाब नहीं हो सकता। जिहड़े व्यापारी आउंदे आ वह वेखते हैं भी साड़ी गड्डी इतों पूरी हो गई, पहली गल। ठीक है। 1 एकड़ वास्ते उन्हूं स्प्रे का भी मसला, स्प्रे तकरीबन ज़्यादातर 2 एकड़ की आँदी पैक। ठीक है। फिर खाद का भी मसला, फिर किसी केरन वास्ते कहना वो कोलात भी नहीं होंगे, तो वो मुश्किल हो, कम से कम 2 एकड़ तो जरूरी है ना। 2 एकड़ जरूरी है। 1 एकड़ तुम इस शर्त बीज सकते हैं भी तुम बीज घर का बनाने, पहले साल किसी मिंत्रला करके बीज दो। ठीक है। अगर असी 1 एकड़ बिलफर्ज बीज ही बनाने, 1 एकड़ की फिजिबिलिटी बनाने, तो कि मौसम के काश्तकारी की जाए? यदि मौसम जी अपने पाकिस्तान के मुख्तलिफ शहर के मुख्तलिफ मौसम। ठीक है। जिले भैड़ी का टैंपरेचर 15 अक्तूबर तो पहलों फेवर च निकाल हुए। ठीक है। वो 15 अक्तूबर में काश्त हों, जो आस्ट्रक्स है वह 4 महीने की। सही। 4 महीने चो पाके तैयार हों, जो कच्चा वा वह कच्चा पहले पुट लेंगे, लेकिन वो पैदावार घट निकलती। अच्छा अंकल जी, तुम टैंपरेचर की गल कर रहे हो, क्योंकि हर जिले का टैंपरेचर अलग तो ही होंगे, मेनटेन नहीं होंगे, तो किन्ना टैंपरेचर है जो आलू की फेवर च होंगे? ये टैंपरेचर जी तकरीबन जो बीजते हैं ना उदो तकरीबन 30-35 के दरम्यान च हो तो जल्दी उगे होंगे। इनू मतलब हीट की जरूरत होंगी है, फिर फोर्ड करना। मैक्सीम किन्नी हीट हो जाए तो इन्हों नुकसान नहीं होता? इनू हीट को इनू कोहरा असर ना करे, अगर जीरो तो भी चल जाए टैंपरेचर फिर भी नहीं सड़ता, जो उत्तर बर्फबारी होती वजह से सड़ता। अच्छा, कोहरे की वजह तो सड़ता है। अच्छा, अगर असी 1 एकड़ काश्तकारी करते हैं उन्हें तो तकरीबन किन्ने बीज की जरूरत होंगी? एक एक एकड़ की तकरीबन जोड़े क्विंटल है ना जी, वो तकरीबन 13 मतलब बोरिया जी हो 13 बोरिया। हाँ, 100 किलो जी, 13 बोरिया तकरीबन 1 एकड़ काश्त मशीनी काश्त, यानी कि 1300 किलो बीज। बिल्कुल बिल्कुल। बीज हो 1 एकड़ इस तो थोड़ा जहा घट भी सकता, किरण के मुतासर थोड़ा जहा भी सकता। जिवें दूसरियां फसलों की जमीन की तैयारी की जाती आया कि इनकी भी कोई जमीन की तैयारी? जमीन की तैयारी ज्यादा की जाती है, इन्हें जमीन के बनना होता। ठीक है। सब तो मतलब मुश्किल काम इन जमीन की तैयारी है? नहीं जी, तो सारे मुश्किल स्प्रे जी भी बड़ी तरतीब न करनी पैंती है, तरीके न करनी पैंती है, जो बहुत सर्दी हो पानी इन टाइम लगाना पैंता, सर्दी असर नहीं करती, अगर इन पानी थले लगी जाए जमीन ताकत दी रही। अच्छा, जिवें दूसरिया फसलों के थले असी खाद वगैरह पाने, DAP यूरिया आया कि जो आलू की काश्तकारी करते हैं इन अंदर भी थले? बिल्कुल, सारी जमीन चलती है जी खाद, जमीन चल जाती है उन्हें, एक तो जमीन नरम रही है, फिर इन्हें तवा नहीं मिलती है। बिल्कुल नहीं, नहीं मतलब काश्त करने तो पहले इन खाद सट्टी जाती? बिल्कुल सट्टी जाती है जी। कैसी सट्टी जाती है? ये तकरीबन DAP पोटाश तो यूरिया तीन रला के सट्टी जाती है। एक बोरी? एक एक नहीं नहीं, DAP की कम से कम इतने 3 बोरी चलती है, पोटाश की 2 भी पा लेंगे, 1 भी पा लेंगे। 3 बोरियां खाद तो वैसे DAP नहीं लगती? लगे जा ना लगे जी, आलू नहीं होंगे खाद तो बगैर। अच्छा, 3 बोरियां DAP? बिल्कुल जी, असं उत्तर नैट्रोफास की 1 बोरी जी मुद्दत होंगी है, वधन की तकरीबन 60 दिन होंगी है। 60 दिन? 60 दिन वाल मुकम्मल तैयार होंगी है, फिर मतलब उन्हें 60 दिन तो पहलों भी कढ़ने शुरू कर देंगी आलू साइड तो, जो आलू बनने, लेकिन 60 दिन तो बाद भी कटती रही है खराक। टोटल 4 महीने की फसल है, 2 महीने तीकर वल्ला ग्रोथ कर दी हाँ जी, उस तो बाद थले आलू बनना शुरू? हाँ, आलू बनना शुरू हो जाए। अच्छा, अगर असी अच्छी देखभाल कर रहे हैं 1 एकड़ की, 1 एकड़ का तकरीबन कितना खर्चा आ जाता है? 1 एकड़ तो जी आ कि DAP की वजह तो बहुत ज़्यादा खर्चा आया,
ਜਿਹਦਾ ਘਰ ਦਾ ਬੀਜ ਆ ਉਹਦਾ ਖਾਦ ਦਾ ਬਹੁਤਾ ਖਰਚਾ ਹੁੰਦਾ, ਪੈਲੀ ਵਾਹੁਣ ਦਾ ਖਰਚਾ ਹੁੰਦਾ, ਬਾਕੀ ਫਿਰ ਘੱਟ ਜਾਂਦੇ ਸਪਰੇਅ ਦੇ ਹੁੰਦੇ ਜਾਂ ਪਾਣੀ ਦੇ ਹੁੰਦੇ, ਉਹ ਇੰਨੇ ਜ਼ਿਆਦਾ ਨਹੀਂ। ਸਪਰੇਅ ਜ਼ਿਆਦਾਤਰ ਇਹਦੇ 'ਤੇ ਕਿਹੜੀ ਕੀਤੀ ਜਾਂਦੀ ਆ, ਕਿਹੜੀਆਂ ਬਿਮਾਰੀਆਂ ਹਮਲਾ ਕਰਦੀਆਂ ਇੱਥੇ? ਜੀ ਆਹ ਸਪਰੇਅ ਜਿਹੜੀ ਹੁੰਦੀ ਨਾ ਫਫੂੰਦੀ ਕਸ਼ ਜਿਹਨੂੰ ਆਪਾਂ ਕਹਿੰਦੇ ਹਾਂ, ਮਤਲਬ ਉਹ ਕਰੀਦੀ ਆ। ਅਸੀਂ ਬਾਹਰ ਦੀ ਬਹੁਤ ਚੰਗੀ ਸਪਰੇਅ ਆ, FMC ਦੀ ਬਹੁਤ ਚੰਗੀ ਸਪਰੇਅ ਆ, ਹੋਰ ਵੀ ਕੰਪਨੀਆਂ ਹੈਗੀਆਂ, ਅਸੀਂ ਬਾਹਰ ਦੀ ਸਪਰੇਅ ਜ਼ਿਆਦਾ ਕੀਤੀ ਆ ਬਾਕੀ ਕੰਪਨੀਆਂ ਨਾਲ, ਕੰਪਨੀਆਂ ਦੀ ਵੀ ਹੁੰਦੀ ਆ। ਫਿਰ ਜਦੋਂ ਗਰਮੀ ਆਉਂਦੀ ਹੈ ਨਾ, ਅਸੀਂ ਜਦੋਂ ਬਿਜਲੀ ਦਾ ਟੈਂਪਰੇਚਰ 35 ਦੇ ਹੁੰਦਾ ਵਾ, ਉਸ ਵਕਤ ਦੇ ਦਿੱਤੇ ਹੋਇਆ ਤੇਲਾ ਜਿਹਾ ਵੀ ਆਇਆ ਸੀਗਾ, ਉਹਦੀ ਵੀ ਅਸੀਂ ਸਪਰੇਅ ਕੀਤੀ। ਤੇਲਾ ਇਹਨੂੰ ਵੀ ਹਮਲਾ ਕਰਦਾ? ਬਿਲਕੁਲ ਕਰਦਾ ਜੀ। ਹੁਣ ਅੱਜ ਤੋਂ 10 ਦਿਨ ਬਾਅਦ ਜਿਹੜੇ ਲੇਟ ਆਲੂ ਉਹਨਾਂ ਦਾ ਤੇਲਾ ਫੇਰ ਆਉਣਾ, ਉਹਦੀ ਤੇਲੇ ਦੀ ਸਪਰੇਅ ਨਾਲ ਕਰਨੀ ਪੈਣੀ। ਅਸੀਂ ਅੱਜ ਸਪਰੇਅ ਕਰ ਰਹੇ ਹਾਂ, ਮੇਰਾ ਤਾਂ ਖਿਆਲ ਆਖਰੀ ਹੈ, ਸ਼ਾਇਦ ਜੇ ਮੌਸਮ ਸਾਫ਼ ਹੋ ਗਿਆ, ਧੁੱਪ ਲੱਗੀ ਤਾਂ ਫਿਰ ਬਿਮਾਰੀ ਵੀ ਘੱਟ ਹੁੰਦੀ, ਫਿਰ ਸਾਨੂੰ ਸ਼ਾਇਦ ਸਪਰੇਅ ਹੋਰ ਨਾ ਕਰਨੀ। ਅੱਛਾ, ਖਰਚਾ ਅਗਰ ਅਸੀਂ ਟੋਟਲ ਖਰਚੇ ਦੀ ਗੱਲ ਕਰੀਏ ਤੇ ਅੰਦਾਜ਼ਨ ਕਿੰਨਾ ਖਰਚਾ ਆ ਜਾਂਦਾ? ਇਹ ਜੀ ਅਗਰ ਤੁਸੀਂ ਪੈਦਾਵਾਰ ਲੈਣੀ ਚਾਹੁੰਦੇ ਹੋ, 1,60,000 ਮੁਕੰਮਲ ਤਿਆਰ ਫਸਲ ਦੀ, 1,60,000 ਦੇ ਵਿੱਚ 1 ਏਕੜ ਤਿਆਰ ਹੁੰਦਾ ਜੀ, ਤੇ ਸੇਲ ਕਿੰਨੇ ਦਾ ਹੋ ਜਾਂਦਾ? ਇਹ ਸੇਲ ਜੀ ਕੋਈ ਪਤਾ ਨਹੀਂ ਜੀ, ਮੁਕੱਦਰ ਦੀ ਗੱਲ। ਹਾਂਜੀ, ਕੋਈ ਪਤਾ ਨਹੀਂ। ਨਹੀਂ ਕੋਈ ਆਈਡੀਆ ਤਾਂ ਜ਼ਿਹਨ ਚ ਹੁੰਦਾ? ਇਹ ਫਸਲ ਜੇ ਇਸ ਸਾਲ ਜ਼ਿਆਦਾ ਹੋਵੇ ਉਹ ਵੀ ਮੁਤਾਸਰ ਹੁੰਦੀ, ਇੰਡੀਆ ਦਾ ਬਾਰਡਰ ਖੁੱਲ੍ਹ ਜੇ ਪਾਕਿਸਤਾਨ ਦੇ ਆਲੂ ਨੂੰ ਪੁੱਛਦਾ ਕੋਈ ਨਹੀਂ, ਠੀਕ ਹੈ, ਫਿਰ ਵੀ ਘੱਟ। ਜੇ ਉੱਧਰਲਾ ਪਹਾੜੀ ਇਲਾਕੇ ਦਾ ਸਰਦ ਇਲਾਕੇ 'ਚ ਸਰਦੀਆਂ ਵਾਲੀ ਫਸਲ ਨਹੀਂ ਹੁੰਦੀ, ਅਗਰ ਉਹ ਖੁੱਲ੍ਹ ਜਾਵੇ ਤਾਂ ਫਿਰ ਮਤਲਬ ਚੰਗਾ ਰੇਟ ਲੱਗ ਜਾਂਦਾ। ਯਾਨੀ ਕਿ ਆਪਾਂ ਨੂੰ ਫਾਇਦਾ ਹੈ ਕਿ ਇੰਡੀਆ ਦਾ ਬਾਰਡਰ ਨਾ ਖੁੱਲ੍ਹੇ, ਫਾਇਦਾ ਸਿਰਫ ਆਲੂਆਂ ਦੀ ਆਰਥਿਕ, ਨਹੀਂ ਨਹੀਂ ਬਾਕੀ ਫਸਲਾਂ ਵੀ ਇਸ ਤਰ੍ਹਾਂ ਹੀ, ਬਾਕੀ ਫਸਲਾਂ ਉਹਨਾਂ ਦੀ ਜਾਏ ਕਿਸੇ ਪਾਸੇ ਨਹੀਂ ਜਾਂਦੀ, ਨਹੀਂ ਕਿਸੇ ਪਾਸੇ ਵੀ ਸ਼ਾਇਦ। ਪਹਾੜੀ ਇਲਾਕੇ ਇੱਧਰ ਜ਼ਿਮੀਂਦਾਰਾਂ ਘੱਟ ਹੁੰਦਾ ਵਾ, ਉੱਧਰ ਹੀ ਜਾਂਦੀ ਹਰ ਸ਼ਾਇਦ, ਤੇ ਇੰਡੀਆ ਜਿਹੜਾ ਉਹ ਤਾਂ ਘੱਟ ਹੀ ਜਾਂਦੀ। ਤੇ ਗੌਰਮੈਂਟ ਨੂੰ ਚਾਹੀਦਾ ਹੈ ਨਾ ਕਿ ਇਸ ਤਰ੍ਹਾਂ ਦੇ ਸਟੈਪ ਉਠਾਏ ਕਿ ਸਾਡੇ ਜਿਹੜੇ ਲੋਕਲ ਫਾਰਮਰ ਨੇ, ਕਿਸਾਨ ਨੇ, ਉਹ ਫਾਇਦਾ ਲੈਣ, ਜ਼ਿਆਦਾ ਤੋਂ ਜ਼ਿਆਦਾ ਪ੍ਰੋਡਕਸ਼ਨ। ਨਹੀਂ, ਗੌਰਮੈਂਟ ਕੋਸ਼ਿਸ਼ ਤਾਂ ਕਰਦੀ ਹੈ। ਅਗਰ ਅਸੀਂ ਇੱਕ ਪੌਦੇ ਦੀ ਗੱਲ ਕਰੀਏ ਤੇ ਇੱਕ ਪੌਦੇ ਥੱਲੋਂ ਤਕਰੀਬਨ ਕਿੰਨੇ ਆਲੂ ਨਿਕਲ ਆਉਂਦੇ? ਇੱਕ ਪੌਦੇ ਦੇ ਥੱਲੋਂ ਜੀ 10 ਵੀ ਨਿਕਲਦੇ ਆ, 15 ਵੀ ਨਿਕਲਦੇ ਆ, 20 ਵੀ ਨਿਕਲਦੇ ਆ, ਇਹਦੇ ਖੁਰਾਕ ਤੇ ਮੁਤਾਸਰ, ਬੀਜ ਤੇ ਮੁਤਾਸਰ ਹੁੰਦੇ ਆ। ਠੀਕ ਹੈ, ਬਿਹਤਰੀਨ ਮਤਲਬ ਫਸਲ ਕਿਦੋਂ ਰਹਿੰਦੀ ਹੈ, ਕਿੰਨੇ ਕੁ ਆਲੂ ਇੱਕ ਪੌਦੇ ਥੱਲੋਂ ਨਿਕਲਣ ਤੇ ਫਾਇਦੇਮੰਦ ਰਹਿੰਦਾ? ਇਹ ਜੀ ਹਰ ਜ਼ਿਲ੍ਹੇ ਦਾ ਅਲੱਗ ਦਾ ਮੌਸਮ। ਸਹੀ, ਕਈਆਂ ਦਾ ਟੈਂਪਰੇਚਰ ਡਾਊਨ ਹੋ ਜਾਂਦਾ ਵਾ, ਸਰਗੋਧੇ ਦਾ ਇਲਾਕਾ ਹੋ ਗਿਆ, ਕਸੂਰ ਦਾ ਹੋ ਗਿਆ, ਸਿਆਲਕੋਟ ਦਾ ਹੋ ਗਿਆ, ਉਹ ਇਸ ਇਲਾਕੇ ਨਾਲੋਂ 1 ਮਹੀਨਾ ਪਹਿਲਾਂ ਕਾਸ਼ਤ ਕਰ ਲੈਂਦੇ, ਅਤੇ ਜਿਹੜੇ ਆਪਾਂ ਕੱਚੇ ਖਾਧੇ ਅੱਜ ਤੋਂ 2 ਮਹੀਨੇ ਪਹਿਲਾਂ ਜਾਂ ਮਹੀਨਾ ਪਹਿਲਾਂ ਉਸ ਇਲਾਕੇ ਦੇ ਹੀ ਖਾਧੇ ਆ। ਸਹੀ, ਆਲੂ ਦੀ ਫਾਰਮਿੰਗ ਦੇ ਹਵਾਲੇ ਨਾਲ ਸਭ ਤੋਂ ਜਿਹੜਾ ਬਿਹਤਰੀਨ ਜ਼ਿਲ੍ਹਾ ਹੈ ਕਿਹੜਾ ਹੈ? ਇਹ ਜੀ ਸਭ ਤੋਂ ਜ਼ਿਆਦਾ ਤਾਂ ਆਲੂ ਦਪਾਲਪੁਰ ਕਾੜੇ 'ਚ ਹੁੰਦੇ ਜੀ। ਅੱਛਾ, ਜ਼ਿਲ੍ਹਾ ਉਕਾੜ ਹੈ। ਹਾਂ, ਹਾਰਵੈਸਟਿੰਗ ਦਾ ਸ਼ੁਰੂ ਹੈ ਜੀ ਹੁਣ, 15 ਫਰਵਰੀ ਤੋਂ। 15 ਫਰਵਰੀ ਤੋਂ। ਅੱਛਾ, ਮੈਂ ਦੇਖਿਆ ਕਿ ਇਸ ਇਲਾਕੇ ਦੇ ਅੰਦਰ ਮੈਂ ਆ ਕੇ ਸੁਣਿਆ ਕੱਚਾ ਆਲੂ ਅਤੇ ਪੱਕਾ ਆਲੂ, ਇਹਦੇ 'ਚ ਕੀ ਫਰਕ ਹੈ? ਕੱਚਾ ਆਲੂ ਹੈ ਜੀ ਜਿਹੜਾ, ਉਹ ਤੁਸੀਂ ਕਰੋਡਾ ਜਿਹੜਾ ਕਿਸਮਾਂ ਨਾਲ ਥੋੜ੍ਹੇ ਦਿਨਾਂ 'ਚ ਆਹ ਜਿਹੜਾ ਵਾ ਇਹ ਥੋੜ੍ਹੇ ਦਿਨਾਂ ਤਿਆਰ ਹੁੰਦਾ ਵਾ, ਜ਼ਿਆਦਾਤਰ ਕੱਚਾ ਲੋਕ ਇਹੋ ਹੀ ਖਾਂਦੇ ਆ। ਇਹ ਕਿੰਨੇ ਦਿਨਾਂ 'ਚ ਤਿਆਰ ਹੋ? ਇਹ ਤਿਆਰ ਤਕਰੀਬਨ ਦੂਸਰਾ 120 ਦਿਨ ਮੈਂ 120 ਦਿਨਾਂ 'ਚ ਇਹ 100 ਤਕਰੀਬਨ 10 ਦਿਨ ਲੱਗਦਾ। 10 ਦਿਨ ਦਾ ਫਰਕ ਹੈ। ਹਾਂ, ਤੇ ਖਰਚਾ ਉਹਦੇ ਤੇ ਜ਼ਿਆਦਾ ਹੈ ਕਰੋਡਾ ਤੇ ਜਾਂ ਆਸਕਸ ਤੇ? ਖਰਚਾ ਤਕਰੀਬਨ ਥੋੜ੍ਹਾ ਹੀ ਫਰਕ ਹੈ, ਇਹਨਾਂ ਜ਼ਿਆਦਾ ਨਹੀਂ, ਆਖਰੀ ਦਿਨਾਂ 'ਚ ਇੱਕ ਹੀ ਪਾਣੀ ਦੀ ਫਰਕ ਇੱਕ ਪਾਣੀ ਖਾ ਦੇਣ ਵੀ ਉਨੀ ਪੈਂਦੀ ਉਹਨੂੰ। ਯਾਨੀ ਕਿ ਤੁਹਾਡੇ ਅੰਦਾਜ਼ੇ ਦੇ ਮੁਤਾਬਕ ਜਾਂ ਜਿਹੜਾ ਤੁਸੀਂ ਪ੍ਰੈਕਟੀਕਲ ਕੀਤਾ ਹੈ 1,60,000 ਰੁਪਏ ਖਰਚਾ? ਬਿਲਕੁਲ ਜੀ, ਮੁਕੰਮਲ ਇੰਨਾ ਫਿਰ ਪੈਦਾਵਾਰ ਬਿਹਤਰ ਹੁੰਦੀ। ਇਹ ਤੁਸੀਂ ਇਕੱਠਾ ਹੀ ਸੇਲ ਕਰਦੇ ਜੇ ਜਾਂ ਪੱਟ ਕੇ ਰੱਖ ਲੈਂਦੇ ਜੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਸੇਲ ਕਰਦੇ? ਅਸੀਂ ਜੀ ਤਕਰੀਬਨ ਅਸੀਂ ਤਾਂ ਪਕਾ ਕੇ ਅਤੇ ਫਿਰ ਵੇਚਣਾ, ਜਿਹੜੇ ਬੰਦੇ ਦਾ 200 ਏਕੜ ਆ ਜਾਂ 150 ਏਕੜ ਉਹ ਕਹਿ ਦਿੰਦੇ ਵੀ ਅਸੀਂ 5 ਕਿੱਲੇ ਜਾਂ 10 ਕਿੱਲੇ ਕੱਚੇ ਵੇਚ ਲਈ। ਸਹੀ, ਉਹਦੇ ਨਾਲ ਇੱਕ ਤਾਂ ਫਸਲ ਮੱਕੀ ਜਿਹੜੀ ਉਹ ਟਾਈਮ ਨਾਲ ਬੀਜ ਲੈਣਗੇ, ਦੂਸਰਾ ਉਹਨਾਂ ਕੋਲ ਜੇ ਪੈਸੇ ਸ਼ਾਰਟ ਆ ਤਾਂ ਉਹ ਵੀ ਉਹਨਾਂ ਕੋਲ ਆ ਜਾਂਦੇ, ਮਤਲਬ ਇਹਦੇ ਉੱਤੇ ਪਟਾਈ ਦਾ ਵੀ ਬਹੁਤ ਖਰਚਾ। ਅੱਛਾ, 1 ਏਕੜ 'ਤੇ ਅਗਰ ਅਸੀਂ ਲੇਬਰ ਦੀ ਗੱਲ ਕਰੀਏ ਤਾਂ ਅੰਦਾਜ਼ਨ ਕਿੰਨਾ ਖਰਚਾ ਆ ਜਾਂਦਾ ਲੇਬਰ? ਲੇਬਰ ਦਾ ਖਰਚਾ ਕਾਫੀ ਹੁੰਦਾ ਜੀ, ਜਦੋਂ ਅਸੀਂ ਬੀਜਣੇ ਉਦੋਂ ਵੀ ਲੇਬਰ 'ਤੇ ਖਰਚਾ ਆਉਣਾ, ਫਿਰ ਇਹਨੂੰ 4 ਮਹੀਨੇ ਪਾਣੀ ਲਾਉਣਾ ਵਾ, ਜਿਹੜੇ ਬੰਦੇ ਆਪ ਪਾਣੀ ਲਾ ਲੈਂਦੇ ਉਹਨਾਂ ਨੂੰ ਮਜ਼ਦੂਰੀ ਪੈ ਜਾਂਦੀ, ਜਿਹੜੇ ਕਿਸੇ ਕੋਲ ਪਾਣੀ ਲਵਾਉਣਾ ਉਹ ਵੀ ਉਹਨਾਂ ਨੂੰ ਪੈਸੇ ਦੇਣੇ ਪੈਂਦੇ, ਪੁੱਟਣ ਵਾਸਤੇ ਵੀ ਲੇਬਰ ਚਾਹੀਦੀ। ਸਹੀ, ਜਦੋਂ ਆਲੂ ਅਸੀਂ ਵੇਚਣੇ ਭਰਨ ਵਾਸਤੇ ਉਹ 1,60,000 ਦੇ ਵਿੱਚ ਸ਼ਾਮਲ? ਨਹੀਂ, ਜੋ 1,60,000 ਤੋਂ ਬਾਹਰ ਆ। ਇਹ ਤਾਂ ਬਹੁਤ ਮਹਿੰਗੀ ਫਸਲ ਹੈ ਫਿਰ। ਇਹ ਉਹ ਜਿਹੜਾ ਬੰਦਾ 2 ਲੱਖ ਤੋਂ ਆਲੂ ਦੇ ਜ਼ਿਆਦਾ ਪੈਸੇ ਵਟੂਗਾ ਉਹਨੂੰ ਬਚਾਉਣੀ ਨਹੀਂ। ਨਹੀਂ, ਤੇ ਇਹਦੇ ਵਿੱਚ ਇਹ ਜੀ ਆ ਕਿ 25,000 ਤੋਂ 30,000 ਰੁਪਈਆ ਜ਼ਿਆਦਾ ਖਰਚਾ ਖਾਦ ਦੀ ਵਜ੍ਹਾ ਤੋਂ। ਖਾਦ, ਯਾਨੀ DAP ਬਹੁਤ ਮਹਿੰਗੀ ਸੀ, ਯੂਰੀਆ ਵੀ ਮਹਿੰਗੀ, ਪੋਟਾਸ਼ ਵੀ ਮਹਿੰਗੀ, ਸਾਰੀਆਂ ਖਾਦਾਂ ਹੀ ਮਤਲਬ ਮਹਿੰਗੀਆਂ ਹੋ ਗਈਆਂ। ਨਹੀਂ ਤੇ ਜਿਹੜੀ ਗੰਦਮ ਦੀ ਫਸਲ ਹੈ ਉਹਦੇ 'ਚ ਰਿਸਕ ਵੀ ਨਹੀਂ ਹੈਗਾ, ਔਰ ਪਤਾ ਹੈ ਕਿ ਇਹ ਰੇਟ ਚੱਲਣਾ ਹੈ, ਇੰਨੀ ਗੰਦਮ ਸਾਡੀ ਨਿਕਲ ਆਉਣੀ ਹੈ, ਤੇ ਫਿਰ ਤੁਸੀਂ ਗੰਦਮ ਕਾਸ਼ ਕਿਉਂ ਨਹੀਂ? DAP ਦੀ ਬੋਰੀ ਨਾ ਪਾਈਏ ਤਾਂ ਗੰਦਮ ਨਹੀਂ ਨਿਕਲਦੀ। ਅੱਛਾ, ਉੱਧਰ ਵੀ DAP ਦਾ ਰੋਲ ਹੈ? ਇੱਕ ਬੋਰੀ ਗੰਦਮ ਦੀ ਮੈਂ ਤੁਹਾਨੂੰ ਦੱਸਦਾ ਜੀ, ਉਹ 2 ਮਿੰਟ ਦੇ ਵਿੱਚ ਮੈਂ ਮੁਕੰਮਲ ਤੁਹਾਨੂੰ ਦੱਸ ਦੇਣਾ। ਗੰਦਮ ਪਿਛਲੇ ਸਾਲ ਆਖਰ 'ਤੇ ਗਰਮੀ ਪੈ ਗਈ, ਜਦੋਂ ਕੁੱਕਰ ਦੀ ਪਕਾਈ ਸੀ ਉਹ 10 ਮਿੰਟ ਚੁੱਲ੍ਹਾ ਘੱਟ ਗਈ,
ਉਹਦੇ ਵਿੱਚ ਪੰਜ ਮਣ ਲੈ ਜਾਣੀ ਆ ਥਰੈਸ਼ਰ ਵਾਲੇ ਨੇ, ਚਾਰ ਮਣ ਲੈ ਜਾਣੀ ਵੱਢਣ ਵਾਲੇ ਨੇ, ਨੌ ਮਣ ਚੱਲ ਗਈ ਪੈਂਤੀ ਮਣ ਤੋਂ ਸਾਢੇ ਬਾਈ ਮਣ ਦੇ, ਸਾਢੇ ਬਾਈ ਮਣ ਦੇ ਵਿੱਚੋਂ ਤੁਸੀਂ ਡੀ ਏ ਪੀ ਦਾ ਖਰਚਾ ਕੱਢ ਲਓ, ਯੂਰੀਆ ਦਾ ਕੱਢ ਲਓ, ਉਹਦੇ ਵਿੱਚ ਜਿਹੜਾ ਗੰਦ ਹੋਗਦਾ ਉਹ ਸਪਰੇ ਕਰਨੀ ਪੈਂਦੀ, ਜਦੋਂ ਪੱਕਣ 'ਤੇ ਆਉਂਦੀ ਉਦੋਂ ਤੇਲੇ ਦੀ ਸਪਰੇ ਕਰਨੀ ਪੈਂਦੀ, ਪਾਣੀ ਵੀ ਉਹਨੂੰ ਲਾਉਣੇ ਪੈਂਦੇ, ਜ਼ਮੀਨ ਦੀ ਤਿਆਰੀ ਵੀ ਕਰਨੀ ਪੈਂਦੀ, ਉਹਦੇ 'ਚੋਂ ਸਿਰਫ ਤੂੜੀ ਬਾਜ ਤੂੜੀ ਬਾਜਦੀ ਕੁਛ। ਅੱਛਾ, ਇਸ ਵਜ੍ਹਾ ਤੋਂ ਤੁਸੀਂ ਆਲੂ ਦੀ ਕਾਸ਼ਤ ਕਰਦੇ ਆ? ਇਹ ਬਿਲਕੁਲ ਜੀ, ਇਹਦੇ 'ਚ ਹੁਣ ਨਾ ਇਹ ਬਰਾਬਰ ਹੋ ਜਾਣਗੇ, ਅਗਰ ਰੇਟ ਨਹੀਂ ਬਣਦਾ ਤਾਂ ਸਾਡੇ ਪੈਸੇ ਬਰਾਬਰ ਹੋ ਜਾਣਗੇ, ਇਹਦੇ 'ਚ ਯਾਨੀ ਕਿ ਨੁਕਸਾਨ ਨਹੀਂ ਹੈਗਾ? ਨੁਕਸਾਨ ਅੱਛਾ, ਜੇ ਵੱਧ ਗਏ ਤਾਂ ਸਾਡੇ ਕੋਲ ਮੁੱਕਣੇ ਨਹੀਂ ਸਕਦੇ। ਅੱਛਾ, ਇਹ ਤਾਂ ਰਿਸਕ ਹੈ ਨਾ ਜੀ? ਹਾਂ, ਰਿਸਕ, ਕੋਈ ਵੀ ਰਿਸਕ ਤੋਂ ਬਗੈਰ ਕੋਈ ਕੰਮ ਨਹੀਂ। ਅੱਛਾ, ਜਿਹੜੇ ਨਾਜ਼ਰੀਨ ਸਾਡੀ ਵੀਡੀਓ ਵੇਖ ਰਹੇ ਨੇ, ਤੁਹਾਡਾ ਤਾਂ ਬਹੁਤ ਜ਼ਿਆਦਾ ਤਜਰਬਾ ਹੈ ਆਲੂ ਦੀ ਫਾਰਮਿੰਗ ਦੇ ਹਵਾਲੇ ਨਾਲ, ਅਗਰ ਕੋਈ ਦੋਸਤ ਮਾਲੂਮਾਤ ਲੈਣਾ ਚਾਹੇ ਤਾਂ ਤੁਸੀਂ ਮਾਲੂਮਾਤ ਦੇ ਸਕਦੇ ਜੀ। ਤਾਂ ਨਾਜ਼ਰੀਨ, ਡਿਸਕ੍ਰਿਪਸ਼ਨ ਦੇ ਵਿੱਚ ਅੰਕਲ ਜੀ ਹਰਾ ਨੰਬਰ ਦਿੱਤਾ ਹੋਇਆ, ਅਤੇ ਅਗਰ ਤੁਹਾਨੂੰ ਆਲੂ ਦੀ ਫਾਰਮਿੰਗ ਦੇ ਹਵਾਲੇ ਨਾਲ ਕੋਈ ਮਸਲਾ ਆਉਂਦਾ ਤਾਂ ਇਹਨਾਂ ਕੋਲੋਂ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਉਮੀਦ ਕਰਦੇ ਹਾਂ ਨਾਜ਼ਰੀਨ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਏਗੀ, ਅਗਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤਾਈਂ ਅੱਲਾ ਹਾਫਿਜ਼।